सत्कारयोग मंच ते बैठे साडे बहुत ही सत्कारयोग आगू साहबान प्रोफेसर कृपाल सिंह बडूंगर समेत अते सामने बैठे बहुत ही सत्कारयोग विद्वान सज्जन पंजाब नाल पंजाबीयत नाल और देश की आजादी के महान संग्राम नाल लगा रखने वाले स्नेह रखने वाले समूह वीरों भैनों बजुर्गों वाहिगुरू जी का खालसा वाहिगुरू जी की फतेह। अज पहला तो मैं इस गल की खुशी भी महसूस करदा और धन्यवाद भी करदा पंथ की महान जमात श्रोमणी गुरद्वारा प्रबंधक कमेटी का जिन्होंने आ जड़ी पुस्तक अज आप रिलीज कर लगे आ इस पुस्तक छपाउण तैयार करने लई जो एक जिम्मेवारी निभाई और उस तो भी बहुत खास तौर पर जिम्मेवारी उन्हां दो सज्जणां नूं दित्ती जिन्हां का सही मायने विच पंजाब ते पंजाबीयत नाल प्यार भी आ लगाव भी आ ते जानकारी भी रखदे आ। पहला तो इस गल की खुशी आ कि अज का पुस्तक रिलीज समारोह उस महान संस्था दे विच हो रहा जिहड़ी संस्था नाल साडा बहुत लगाव और जिस संस्था का ना ही श्री गुरु गोबिंद सिंह साहब जी के नाँ पर आ। सो दूजा ये पुस्तक लिखण वाले सज्जन जिन्हों का जिक्र आप बार बार किया साहब जगतार सिंह जी और साहब गुरदर्शन सिंह भाइया जी मेरे तो वैसे निजी दोस्त ने जिवें जगतार ने दस्या भी जिस डिपार्टमेंट के मैं प्रधान बनिया यूनिवर्सिटी का जो लीडरी के तौर पर अगे आया उस डिपार्टमेंट के सीनियर के तौर पर जगतार सिंह सी असी इन्हों की बड़ी कदर करते और फिर पत्रकारी के भी जिमें इन्होंने एक ना कमाया थां कमाया बलजीत बल्ली जी भी बैठे ने होर पत्रकार सज्जन बैठे ने उदे भी असी माण कर सकते। तो जिमें गुरु साहब ने कहा तख्त वह तख्त के लाए मैं थोड़ा सच्ची गल दसदा ना ये पुस्तक लिखी जानी थी ना अज का समारोह होना सी जे उस समय श्रोमणी गुरद्वारा प्रबंधक कमेटी के प्रधान प्रोफेसर कृपाल सिंह बडूंगर ना ये बंदा ना जिन्हों मतलब जानकारी भी हो जड़ा मतलब दिलचस्पी भी रखता हो। प्रोफेसर कृपाल सिंह बडूंगर बारे मैं कह सकता जड़ा इन्होंने आप ही कहा जो बाबा बंदा सिंह बहादुर की यादगार असी मनाउण लगे नहीं तो उन्होंने रूप ही होर रख्या होया सी इतिहासकारा ने उहदे च इन्हां दा बहुत वड्डा हथ है और होर भी बहुत गल्लां ने पर मैं कह सकदा कि मैं जदों इन्हां नूं जिक्र किया क्योंकि मैं जगतार सिंह देखो साडे मित्र भी ने बहुत स्याणे ने बड़ा नाम कमाया पर सच्ची गल इह आ जे मैं प्रोफेसर कृपाल सिंह बडूंगर होरां नूं कह के साहब गुरदर्शन सिंह भाईए नूं नाल नाल लाउंदा भी शायद इह वी सिरे ना चढ़ सकदा क्योंकि होर सारे गुण ने कई बार टैंपर लूज कर जाते। तो मैं क्या पता नहीं साड़ी भैन रजिंदर बैठे ने मैं क्या पता नहीं किमें कर जाए तो हूँ भी भज के जान लगे थे उसे क्या भी आ रहे ने धामी साहब किसी मजबूरी पिछे रुक गए कारण बन गया नहीं तो भज के जान लगे। तो मैं क्या प्रोफेसर कृपाल सिंह बडूंगर होर भी बंदा तो बहुत वधिया नेक सियाणा बंदा चुनिया पर ऐसा ना हो भी जे माड़ा मोटा भी श्रोमणी कमेटी ने किसी सकत्र ने किसी होर अधिकारी ने माड़ा मोटा भी आना कहीं करती ये तो आंडे मन निकोबार छड़ के इस तरह आ जाए। तो इस करके एक बंदा ऐसा लाना चाहिए जिहड़ा सियाणा भी होवे छम्मा भी होवे ते जानकारी भी रखता हो। माड़ा धीड़ा तो जगतार ना वैसे नहीं कर सकता क्योंकि वैसे तो किसी भी विद्वान ना हाँ जिदी मनते भी हो जरा मना समर्था भी रखता हो सही गल तो हर एक मनाया भी नहीं जाता है
ਠੀਕ ਆ ਗੱਲ ਮੈਂ ਪ੍ਰੋਫੈਸਰ ਡੋਗਰ ਸਾਹਿਬ ਉਹਨਾਂ ਨੂੰ ਹਾਂਜੀ ਆ ਜਾਂ ਫਿਰ ਮੈਂ ਬੱਲੀ ਭੁੱਲ ਗਿਆ ਜਾਂ ਤਾਂ ਗੁਰਦਾਸ ਸਿੰਘ ਪਾਈਆ ਸੀ ਜਾਂ ਬਲਜੀਤ ਬੱਲੀ ਨੂੰ ਭੇਜਣਾ ਸੀ ਆਪਣੇ ਕੰਮ ਤੇ ਲੱਗਿਆ ਹੋਇਆ ਸੀ ਮੈਂ ਇਹਨਾਂ ਦਾ ਵੀ ਨਾਂ ਲਿਆ ਸੀ ਸੱਚੀ ਗੱਲ ਆ ਤੇ ਮੈਂ ਕਿਹਾ ਵੀ ਬਾਈਆ ਸਾਹਿਬ ਨੂੰ ਨਾਂ ਭੇਜੋ ਤਾਂ ਇਹ ਕੰਮ ਸਿਰੇ ਲੱਗ ਜੂਗਾ ਜੇ ਆਪਾਂ ਲਾਉਣਾ ਕਹਿੰਦੇ ਲਾਉਣਾ ਤਾਂ ਜ਼ਰੂਰ ਆ ਤੇ ਫਿਰ ਬਾਈਆ ਸਾਹਿਬ ਦਾ ਇਹਨਾਂ ਨੇ ਨਾਂ ਪਾਇਆ ਤੇ ਠੀਕ ਕਿਹਾ ਜਗਤਾਰ ਸਿੰਘ ਹੋਰਾਂ ਨੇ ਸਹੀ ਗੱਲ ਦੇਖੋ ਲੋਕ ਨਾ ਜਾਣੇ ਆ ਆ ਸ਼੍ਰੋਮਣੀ ਕਮੇਟੀ ਜਨਰਲ ਸਕੱਤਰ ਸਾਹਿਬ ਬੈਠੇ ਨੇ ਗਰੇਵਾਲ ਸਾਹਿਬ ਮੀਰਪੁਰ ਸਾਹਿਬ ਬੈਠੇ ਨੇ ਆਪਣਾ ਰੀਆ ਸਾਹਿਬ ਸਾਡੀ ਭੈਣ ਬੀਬੀ ਕੁਲਦੀਪ ਕੌਰ ਟੌੜਾ ਬੈਠੇ ਨੇ ਜੈਦਾ ਗੁਰਚਰ ਸਿੰਘ ਜੀ ਟੌੜਾ ਜਿਹਨਾਂ ਨੂੰ ਅਸੀਂ ਪੰਥ ਰਤਨ ਕਹਿੰਦੇ ਹਾਂ ਜਿਹਨਾਂ ਦੀ ਬਹੁਤ ਵੱਡੀ ਵਿਰਾਸਤ ਨੂੰ ਛੱਡ ਕੇ ਗਏ ਨੇ ਸੋ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਕਮੇਟੀ ਨੇ ਬੜੇ ਡੈਲੀਗੇਸ਼ਨ ਭੇਜੇ ਬਹੁਤ ਕਮੇਟੀਆਂ ਬਣਾ ਬਣਾ ਕੇ ਭੇਜਦੇ ਆ ਮਾਫ ਕਰਨਾ ਕਈ ਤਾਂ ਸੈਰ ਸਪਾਟਾ ਕਰਕੇ ਆ ਜਾਂਦੇ ਤੇ ਕਈ ਲਗਨ ਨਾਲ ਜਾਂਦੇ ਨੇ ਸੋ ਆਹ ਜਿਹੜੀ ਪੁਸਤਕ ਹੈ ਨਾ ਮੈਂ ਲੈ ਕੇ ਨਹੀਂ ਆਇਆ ਨਾ ਹੁਣ ਰਿਲੀਜ਼ ਕਰਨੀ ਆ ਤੁਸੀਂ ਯਕੀਨ ਕਰਿਓ 28 ਕਿਤਾਬਾਂ ਰੈਫਰੈਂਸ ਵਜੋਂ 28 ਕਿਤਾਬਾਂ ਕਿਹੜਾ ਮਤਲਬ ਲੇਖਕ ਆ ਜਿਹੜਾ ਇੰਨੀ ਘੋਖ ਕਰ ਸਕਦਾ ਬਾਲਾ ਸਾਹਿਬ ਬੈਠੇ ਨੇ ਸਾਡੇ ਬਰਾੜ ਸਾਹਿਬ ਬੈਠੇ ਨੇ ਬੜੇ ਵਿਦਵਾਨ ਨੇ ਸਾਰੇ ਕਿਤਾਬਾਂ ਲਿਖਦੇ ਰਹਿੰਦੇ ਨੇ ਅਗਲਾ ਇੱਕ ਕਿਤਾਬ ਦੇਖ ਲੈਂਦਾ ਦੋ ਦੇਖ ਲੈਂਦਾ ਤਿੰਨ ਦੇਖ ਲੈਂਦਾ 28 ਪੁਸਤਕਾਂ ਰੈਫਰੈਂਸ ਵਜੋਂ ਦੇਖ ਕੇ ਫਿਰ ਇਹ ਕਿਤਾਬ ਤਿਆਰ ਕੀਤੀ ਆ ਐਡੀ ਵੱਡੀ ਗੱਲ ਆ ਸੋ ਐਵੇਂ ਨਹੀਂ ਐਵੇਂ ਜਿਵੇਂ ਫਰਜ਼ਪੁਰ ਤੇ ਨਹੀਂ ਕੀਤੀ ਵੀ ਸ਼੍ਰੋਮਣੀ ਕਮੇਟੀ ਦੇ ਡੈਲੀਗੇਸ਼ਨ ਬਣਾ ਤਾ ਸੈਰ ਕਰਕੇ ਆ ਕੇ ਘੁੰਮ ਕੇ ਨਹੀਂ ਅਸਲ ਵਿੱਚ ਜਿਸ ਮਕਸਦ ਲਈ ਇਹ ਕਮੇਟੀ ਬਣਾਈ ਉਸ ਮਕਸਦ ਨੂੰ ਜਿੰਨਾ ਬਾਖੂਬੀ ਤਿਆਰ ਕੀਤਾ ਕਿਉਂਕਿ ਜਿਹੜੇ ਠੀਕ ਕਿਹਾ ਪ੍ਰੋਫੈਸਰ ਕਿਰਪਾਲ ਸਿੰਘ ਵਡੂੰਗਰ ਹੋਣੀ ਮੇਰੇ ਬਾਰੇ ਗੱਲ ਕਰ ਰਹੇ ਸੀ ਇਹ ਸੱਚੇ ਮੈਂ ਤੁਹਾਨੂੰ ਦੱਸਦਾ ਜਿਹੜਾ ਬੰਦਾ ਸੰਘਰਸ਼ਾਂ 'ਚੋਂ ਲੰਘਿਆ ਹੋਵੇ ਜਿਹੜੇ ਬੰਦੇ ਨੇ ਆਪਣੇ ਪਿੰਡੇ 'ਤੇ ਦਰਦ ਹਟਾਏ ਹੋਣ ਜਿਹੜਾ ਬੰਦਾ ਮੁਸ਼ਕਲਾਂ ਦਾ ਵੀ ਸਾਹਮਣਾ ਕਰ ਰਿਹਾ ਹੋਵੇ ਉਹ ਬੰਦਾ ਹੀ ਕਿਤੇ ਐਸੇ ਸਮੇਂ ਸੱਚ ਬੋਲਣ ਦੀ ਹਿੰਮਤ ਰੱਖਦਾ ਕਿਉਂਕਿ ਸਾਹਿਬ ਗੁਰਦਰਸ਼ਨ ਸਿੰਘ ਬਾਈਏ ਤੂੰ ਇਹ ਮਾਣ ਜਾਂਦਾ ਇਹਨਾਂ ਨੇ ਬੜੀ ਸੰਘਰਸ਼ਮਈ ਜ਼ਿੰਦਗੀ ਜੀ ਔਰ ਸਾਹਿਬ ਜਗਤਾਰ ਸਿੰਘ ਹੋਰਾਂ ਨੇ ਸਾਰੇ ਸੰਘਰਸ਼ਮਈ ਲੋਕਾਂ ਨਾਲ ਪਿਆਰ ਅਤੇ ਨੇੜਤਾ ਰੱਖ ਕੇ ਆਪਣੇ ਜੀਵਨ ਨੂੰ ਉਸ ਪਾਸੇ ਤੋਰ ਕੇ ਰੱਖਿਆ ਸੋ ਇਸ ਕਰਕੇ ਇਹ ਪੁਸਤਕ ਦੇ ਵਿੱਚ ਜਿਹੜੀਆਂ ਗੱਲਾਂ ਲਿਆਉਣ ਦੀ ਲੋੜ ਸਮਝੀ ਜਾਂ ਇਸ ਪੁਸਤਕ ਦੀ ਲੋੜ ਕਿਉਂ ਪਈ ਕਿਉਂਕਿ ਪਈ ਤਾਂ ਕਾਲੇ ਪਾਣੀਆਂ ਦਾ ਜਿਹੜੀ ਗੱਲ ਠੀਕ ਹੈ ਅਸੀਂ ਸ਼ਤਾਬਦੀ 'ਚ ਆ ਰਹੇ ਸੀ ਸਾਡੇ ਜਗਤਾਰ ਸਿੰਘ ਹੋਰਾਂ ਦੇ ਵਾਈਫ ਬੈਠੇ ਸੀ ਅਸੀਂ ਗੱਲਾਂ ਲਾ ਕੇ ਕਰਨ ਮੈਂ ਜਾ ਕੇ ਆਇਆ ਅੱਡੇ ਮੈਂ ਲਿਖੋ ਬਾਹਰ ਮੈਂ ਆਪਣੀ ਕਹਾਣੀ ਸੁਣਾ ਸ਼ੁਰੂ ਕਰਤੀ ਮੈਂ ਕਿਹਾ ਮੈਂ ਗਿਆ ਸੀ ਸੱਚੀ ਗੱਲ ਆ 96 'ਚ ਮੈਂ ਗਿਆ ਤੁਸੀਂ ਯਕੀਨ ਕਰਿਓ ਬੜਾ ਚਾਅ ਸੀ ਵੀ ਅੱਡੇ ਮੈਂ ਲਿਖੋ ਬਾਹਰ ਜੇਲ ਦੇਖਣੀ ਆ ਅਤੇ ਜਦੋਂ ਗਏ ਸਾਰਾ ਸਾਡਾ ਡੈਲੀਗੇਸ਼ਨ ਸੀ ਪਾਰਲੀਮੈਂਟ ਦੇ ਮੈਂਬਰਾਂ ਦਾ ਬਾਕੀ ਸਾਰੇ ਘੁੰਮ ਕੇ ਆ ਗਏ ਮੈਂ ਵਾਰ ਵਾਰ ਘੁੰਮੀ ਜਾਵਾਂ ਮੈਨੂੰ ਕਹਿੰਦੇ ਤੂੰ ਕਿਉਂ ਨਹੀਂ ਆ ਰਿਹਾ ਵਾਪਸ ਮੈਂ ਕਿਹਾ ਮੈਂ ਸਾਨੂੰ ਤਾਂ ਕਿਹਾ ਵੀ ਪੰਜਾਬ ਦੇ ਇੱਥੇ ਸਭ ਤੋਂ ਵੱਧ ਨਾਂ ਨੇ ਵੀ ਸਾਰੀ ਜੇਲ੍ਹ ਦੇ ਜਿੰਨੇ ਬੋਰਡ ਨੇ ਸਾਰੇ ਪੰਜਾਬੀਆਂ ਨਾਲ ਭਰੇ ਹੋਏ ਨੇ ਅਤੇ ਆਪਾਂ ਕਹਿੰਦੇ ਹਾਂ ਨਾ ਹੁਣ ਤੱਕ ਅਸੀਂ ਸੁਣਦੇ ਰਹੇ ਤੁਸੀਂ ਯਕੀਨ ਕਰਿਓ ਮੈਂ ਗਿਣਦਾ ਰਿਹਾ ਮੈਥੋਂ ਤਾਂ 35-36 ਗਿਣੇ ਗਏ ਹਾਂ 35 ਜਾਂ 36 ਛੱਡਣ ਦੀ ਗੱਲ ਮੈਂ ਤੁਹਾਨੂੰ ਕਰਾਂ ਮੈਂ ਵਾਰ ਵਾਰ ਗੇੜੇ ਕੱਢੀ ਜਾਵਾਂ ਪੁੱਛੀ ਜਾਵਾਂ ਵੀ ਹੋਰ ਕੋਈ ਬੋਰਡ ਹੈ ਲੱਗਿਆ ਕਹਿੰਦੇ ਨਹੀਂ ਜੀ ਇਹੀ ਆ ਮੈਂ ਸੈੱਲ ਵੀ ਦੇਖ ਕੇ ਮੈਂ ਕਿਤੇ ਹੋਰ ਤਾਂ ਲੱਗਿਆ ਹੋਵੇ ਮੈਨੂੰ ਲੱਭਣੇ ਨਾ ਅਤੇ ਮੈਂ ਆ ਕੇ ਸਾਰਿਆਂ ਨੂੰ ਦੱਸਿਆ ਮੈਂ ਯਾਰ ਸਾਡੇ ਤਾਂ ਇੰਨੇ ਜ਼ਿਆਦਾ ਹੋਣੇ ਚਾਹੀਦੇ ਫਿਰ ਅਸੀਂ ਜਿਹੜਾ ਇੰਚਾਰਜ ਸੀ ਉਹਨੂੰ ਪੁੱਛਿਆ ਕਹਿੰਦਾ ਜੀ ਜਿਹੜਾ ਦੇ ਜਾਂਦਾ ਸੀ ਉਹਦੀ ਫੋਟੋ 'ਤੇ ਉਹਦਾ ਨਾਂ ਲਿਖ ਦਿੰਦੇ ਟੌੜਾ ਸਾਹਿਬ ਨੂੰ ਮੈਂ ਆ ਕੇ ਦੱਸੀ ਗੱਲ ਟੌੜਾ ਸਾਹਿਬ ਨੇ ਫਿਰ ਇਸ਼ਤਿਹਾਰ ਦਿੱਤਾ ਮੈਂ ਕਿਹਾ ਜੀ ਉਹ ਕਹਿੰਦੇ ਨੇ ਵੀ ਜਿਹੜਾ ਵੀ ਕੋਈ ਬੰਦਾ ਫੋਟੋ 'ਤੇ ਨਾਂ ਐਡਰੈਸ ਦੇ ਦੇ ਅਸੀਂ ਇੱਥੇ ਲਿਖਦੇ ਉਦੋਂ ਇਸ਼ਤਿਹਾਰ ਦਿੱਤਾ ਸ਼੍ਰੋਮਣੀ ਕਮੇਟੀ ਵੱਲੋਂ ਤੁਸੀਂ ਯਕੀਨ ਕਰਿਓ ਮੇਰਾ ਖਿਆਲ ਆ ਕਾਫੀ 25-30 ਨਾਂ ਆਏ ਜਿਹੜੇ ਉੱਥੇ ਭੇਜੇ ਗਏ ਪਰ ਉਹਦੇ ਨਾਲ ਤਸੱਲੀ ਨਹੀਂ ਹੋਈ ਤੁਸੀਂ ਵਡੈਤ ਸਾਹਿਬ ਨੇ ਹੋਰਾਂ ਨੇ ਬੜੀ ਘੋਖ ਕਰਕੇ ਹੁਣ ਵੀ ਅੱਜ ਮੇਰਾ ਖਿਆਲ ਆ ਜੇ ਵੱਧ ਤੋਂ ਵੱਧ ਮੈਨੂੰ ਹੁਣ ਦੱਸਿਆ ਮੈਂ ਇਹਨਾਂ ਨੂੰ ਪੁੱਛਿਆ ਸੀ 72-73 ਨਾਂ ਨੇ ਕਾਲੇ ਪਾਣੀ ਦੀ ਇਹ ਪੁਸਤਕ ਲਿਖਣ ਦੀ ਲੋੜ ਜਾਂ ਜਿਹੜੀ ਗੱਲ ਕਰ ਰਿਹਾ ਸੀ ਸਾਡੀ ਭੈਣ ਰਜਿੰਦਰ ਕੌਰ ਨੇ ਉੱਥੇ ਇੱਕ ਨਵੀਂ ਗੱਲ ਦੱਸੀ ਇਹ ਤਾਂ ਮੈਂ ਇਹਨਾਂ ਦੱਸੀ ਇਹਨਾਂ ਨੇ ਕਹਿੰਦੀ ਤੁਹਾਨੂੰ ਹੋਰ ਦੱਸ ਦਿਆ ਮੈਂ ਕੀ ਕਹਿੰਦੇ ਉੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਦਿਖਾਇਆ ਜਾ ਰਿਹਾ ਅਤੇ ਉਹਦੇ 'ਚ ਪੰਜਾਬੀਆਂ ਦਾ ਨਾਂ ਹੀ ਹੈ ਨਹੀਂ ਮੈਂ ਬਿਲਕੁਲ ਨਹੀਂ ਕਹਿੰਦੇ ਬਿਲਕੁਲ ਨਹੀਂ ਹੈ ਫਿਰ ਜਗਤਾਰ ਨੇ ਕਹਿੰਦੇ ਬਿਲਕੁਲ ਨਹੀਂ ਮੈਂ ਬੜਾ ਖਰਾਬ ਫਿਰ ਮੈਂ ਇਹ ਜਿਹੜੀ ਗੱਲ ਉਦੋਂ ਵਡੂੰਗਰ ਸਾਹਿਬ ਸੀ ਮੈਂ ਇਹਨਾਂ ਨੂੰ ਦੱਸੀ
ਔਰ ਨਾਲ ਪਾਰਲੀਮੈਂਟ ਦੇ ਵੀ ਸਵਾਲ ਰੱਖਣਾ ਕੀਤਾ। ਪਾਰਲੀਮੈਂਟ ਸਟੈਂਡਿੰਗ ਕਮੇਟੀ ਦੇ ਵਿੱਚ ਮੈਂ ਕੁਦਰਤੀ ਮੈਂਬਰ ਸੀ, ਹੋਮ ਸਟੈਂਡਿੰਗ ਕਮੇਟੀ ਦਾ, ਮੈਂ ਉੱਥੇ ਮਸਲਾ ਉਠਾਇਆ। ਦੂਜੀ ਮੀਟਿੰਗ ਦੇ ਵਿੱਚ ਅਸੀਂ ਸਕੱਤਰ ਨੂੰ ਬੁਲਾ ਲਿਆ ਉੱਥੋਂ ਦੇ, ਤੁਸੀਂ ਯਕੀਨ ਕਰਿਓ ਸਕੱਤਰ ਨੇ ਇੱਕੇ ਜਵਾਬ ਦਿੱਤਾ, ਨਾਲ ਲਿਆ ਫਾਇਲ ਸਾਰੀ। ਉਹ ਫਾਇਲ ਮੈਂ ਪੜ੍ਹ ਕੇ ਮੈਨੂੰ ਬੜੀ ਸ਼ਰਮਿੰਦਗੀ ਵੀ ਆਈ, ਉਹ ਫਾਇਲ 'ਚ ਆਪਣੇ ਨਾਂ ਹੀ ਇੰਨੇ ਕੇ ਸੀ। ਅਤੇ ਮੈਂ ਕਹੋ ਕਹਿੰਦੀ ਦੱਸੋ ਜੇ ਤਾਂ ਤੁਹਾਡੇ ਨਾਂ ਹੋਣ ਕੋਈ ਹੋਵੇ ਤਾਂ ਅਸੀਂ ਪਾ ਦਈਏ, ਹੈ ਹੀ ਨਹੀਂ ਸੀ ਕੁਛ। ਫਿਰ ਮੈਂ ਇਹਨਾਂ ਨਾਲ ਗੱਲ ਕੀਤੀ ਆਣ, ਮੈਂ ਕਿਹਾ ਜੀ ਆਪਣਾ ਤਾਂ ਆਪਾਂ ਇਵੇਂ ਗੱਲਾਂ ਮਾਰੀ ਜਾਂਦੇ ਹਾਂ ਬਰਾੜ ਸਾਹਿਬ, ਮੈਂ ਰਿਕਾਰਡ ਦੀ ਗੱਲ ਆ ਇਹ, ਅਤੇ ਉੱਥੇ ਹੈ ਆਪਣਾ ਕੁਛ ਵੀ ਨਹੀਂ ਸੀ। ਅਤੇ ਫਿਰ ਅਸੀਂ ਮਹਿਸੂਸ ਕੀਤਾ ਵੀ ਜੇ ਕੋਈ ਪੁਸਤਕ ਲਿਖੀ ਜਾਵੇ ਅਤੇ ਉਹ ਰਿਕਾਰਡ, ਬਲਕਿ ਉੱਥੇ ਰਿਕਾਰਡ ਦਾ ਹਿੱਸਾ, ਅੱਜ ਧਾਮੀ ਸਾਹਿਬ ਆਏ ਨਹੀਂ ਆ ਜਾਣਗੇ, ਅਸੀਂ ਦੱਸਣਾ ਵੀ ਇਹ ਪਾਰਲੀਮੈਂਟ ਸਟੈਂਡਿੰਗ ਕਮੇਟੀ ਹੋਮ ਅਫੇਅਰ ਦੀਆਂ ਡਿਸਕਸ਼ਨ ਦੇ ਵਿੱਚ, ਬਲੀ ਸਾਹਿਬ ਇਹ ਤੁਹਾਡੀ ਜਾਣਕਾਰੀ ਲਈ, ਅੱਜ ਉਹਦੀਆਂ ਪ੍ਰੋਸੀਡਿੰਗ ਦਾ ਹਿੱਸਾ ਕਿ ਅਸੀਂ ਪੰਥ ਦੀ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮਾਨਤਾ ਪ੍ਰਾਪਤ ਸੰਸਥਾ ਵੱਲੋਂ ਜਿਹੜਾ ਵੀ ਇਤਿਹਾਸਕ ਤੱਥ ਲਿਆਂਦਾ ਜਾਏਗਾ ਉਹ ਅਸੀਂ ਦਰਜ ਕਰਾਂਗੇ, ਅਤੇ ਉਹ ਤੋਂ ਬਾਅਦ ਲਾਈਟ ਐਂਡ ਸਾਊਂਡ ਪ੍ਰੋਗਰਾਮ ਦੇ ਵਿੱਚ ਸੋਧ ਕਰਕੇ ਉੱਥੇ ਅਸੀਂ ਦਿਖਾਵਾਂਗੇ। ਮੈਂ ਤਾਂ ਪਾਰਲੀਮੈਂਟ ਦਾ ਮੈਂਬਰ, ਫਿਰ ਤਾਂ ਖਤਮ ਹੋ ਗਈ, ਉਹ ਪ੍ਰੋਸੀਜਰ ਤਾਂ ਚੱਲਦਾ ਹੀ ਆ। ਸੋ ਅੱਜ ਮੈਂ ਕਹਿ ਸਕਦਾ ਕਿ ਇਹਨਾਂ ਨੇ ਮਿਹਨਤ ਕਰਕੇ, ਤੁਸੀਂ ਯਕੀਨ ਕਰਿਓ ਜੋ ਮੇਰੀ ਜਾਣਕਾਰੀ ਆ, ਮੈਂ ਕਿਤਾਬ ਜਿੰਨੀ ਕੁ ਪੜ੍ਹੀ ਆ, ਰਿਲੀਜ਼ ਤਾਂ ਹੁਣ ਕਰਨੀ ਆ, ਮੈਨੂੰ ਦੇ ਗਏ ਸੀ, ਮੈਂ ਪੜ੍ਹ ਲਈ, 235 ਇੰਨੀ ਆ ਨਾ ਜੁੱਤਾ, ਹਾਂਜੀ 235 ਪੰਜਾਬੀਆਂ ਦੇ ਨਾਂ ਇਹਨਾਂ ਨੇ ਕੱਢ ਲਏ। ਔਰ ਮੈਨੂੰ ਲੱਗਦੀ ਆ ਪਰਮਵੀਰ ਜੀ ਬੈਠੇ ਨੇ, ਹੋਰ ਇਤਿਹਾਸ ਕੇ ਸਾਡੇ ਇਤਿਹਾਸਕਾਰ, ਕਈ ਪ੍ਰੋਫੈਸਰ ਵਿਦਵਾਨ ਬੈਠੇ ਨੇ, ਪ੍ਰਿੰਸੀਪਲ ਸਾਹਿਬਾਨ ਬੈਠੇ ਨੇ। ਬਾਲਾ ਜੀ ਤੁਸੀਂ ਵੀ ਹਿੰਮਤ ਕਰੋ, ਨਹੀਂ ਤਾਂ ਬਰਾੜ ਸਾਹਿਬ ਨੂੰ ਛੱਡੋ ਟਾਈਮ, ਹੋਰ ਵੀ ਭੋਗ ਕਰੀਏ। ਜੇ 235 ਬਾਈਆ ਸਾਹਿਬ ਅਤੇ ਜਗਤਾਰ ਸਿੰਘ ਪੜ੍ਹ ਸਕਦੇ ਨੇ ਲੈਣ ਲੈਣ ਕੇ, ਅਤੇ 28 ਪੁਸਤਕਾਂ ਦੇ ਰੈਫਰੈਂਸ 'ਚੋਂ, ਅਤੇ ਮੈਨੂੰ ਲੱਗਦਾ ਆਪਾਂ ਹੋਰ ਜਾਣਕਾਰੀ ਵੀ ਜੇ ਕਰੀਏ ਤਾਂ ਹੋਰ ਮਿਲ ਸਕਦੀ ਆ। ਇੱਕ ਗੱਲ ਦੀ ਔਨ ਰਿਕਾਰਡ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਵਿਦਵਾਨ ਸੱਜਣ ਬੈਠੇ ਨੇ ਸਾਰੇ, ਇਹ ਔਨ ਰਿਕਾਰਡ ਆ ਵੀ ਜਿਹੜੀ ਵੀ ਮਾਨਤਾ ਪ੍ਰਾਪਤ ਪੰਜਾਬੀਆਂ ਦੀ, ਸਿੱਖਾਂ ਦੀ ਕੋਈ ਸੰਸਥਾ ਸਾਡੇ ਕੋਲ ਰਿਕਾਰਡ ਲਿਆਏਗੀ, ਅਸੀਂ ਉਹ ਦਰਜ ਕਰਾਵਾਂਗੇ, ਅਤੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਨੂੰ ਸੋਧ ਕੇ ਉੱਥੇ ਪੋਰਟ ਬਲੇਅਰ ਦੇ ਵਿੱਚ, ਅੰਡੇਮਾਨ ਨਿਕੇਬਾਰ ਦੇ ਵਿੱਚ ਦਿਖਾਇਆ ਜਾਏਗਾ। ਇਹ ਫੈਸਲਾ ਹੋਇਆ ਵਾ, ਹੁਣ ਅਸੀਂ ਅੱਜ ਇਹ ਪੁਸਤਕ ਆ ਗਈ, ਇਹ ਪੁਸਤਕ ਤੋਂ ਬਾਅਦ ਰੁਕਣਾ ਨਹੀਂ ਹੈ। ਪ੍ਰੋਫੈਸਰ ਬਡੂੰਗਰ ਸਾਹਿਬ ਭਾਵੇਂ ਪ੍ਰਧਾਨ ਨਹੀਂ ਹੈ, ਪਰ ਇਹਨਾਂ ਦੀ ਚੱਲਦੀ ਬਹੁਤ ਆ, ਕਿਉਂਕਿ ਇਹ ਵਿਦਵਾਨ ਵੀ ਆ ਅਤੇ ਗੱਲ ਮਨਾਵੇ ਦੀ, ਕਿਉਂਕਿ ਜਿਹਨੂੰ ਨੌਲੇਜ ਹੁੰਦੀ ਆ ਉਹੀ ਮਨਾ ਸਕਦਾ, ਮੇਰੇ ਵਰਗੇ ਨੂੰ ਪਤਾ ਨਹੀਂ ਹੁੰਦਾ ਅਤੇ ਐਵੇਂ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਸੋ ਅਸੀਂ ਇਹ ਜਿਹੜੀ ਆ ਜਾਂਦੇ ਨੇ ਧਾਮੀ ਸਾਹਿਬ, ਅਸੀਂ ਇਹ ਪੁਸਤਕ ਲਿਜਾ ਕੇ ਸਭ ਤੋਂ ਪਹਿਲਾਂ ਜਿਹੜਾ ਵੱਡਾ ਕੰਮ ਹੋਏਗਾ, ਅਸੀਂ ਉਹ ਰਿਕਾਰਡ ਸੋਧ ਕੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਜਿਹੜਾ ਉਹਦੇ 'ਚ ਦਰਜ ਕਰਾਵਾਂਗੇ ਪੰਜਾਬੀਆਂ ਦੇ ਨਾਂ, ਉਹਨਾਂ ਦੀਆਂ ਕੁਰਬਾਨੀਆਂ। ਇੱਕ ਤਾਂ ਇਹ ਬਹੁਤ ਵੱਡੀ ਪ੍ਰਾਪਤੀ ਹੋਏਗੀ, ਇਹਨਾਂ ਨੇ ਦੂਜੀ ਪੁਸਤਕ ਲਿਖਣੀ ਆ, ਉਹਦੇ 'ਚ ਕੀ ਲਿਖਦੇ ਆ ਵੱਖਰੀ ਗੱਲ ਆ, ਇਹ ਪੁਸਤਕ ਨਾਲ ਹੀ ਸਾਡਾ ਬਹੁਤ ਕੁਛ ਸਰ ਸਕਦਾ, ਔਰ ਅਸੀਂ ਯਤਨ ਕਰਾਂਗੇ, ਕਿਉਂਕਿ ਬਹੁਤ ਵੱਡਾ ਨਿਆਂ। ਇੱਥੇ ਪਹਿਲਾਂ ਵੀ ਬੁਲਾਰਿਆਂ ਨੇ ਕਿਹਾ ਕਿ ਸਾਡੇ ਨਾਲ ਬਹੁਤ ਜਾਤੀ, ਸਾਡੇ ਨਾਲ ਬੜਾ ਨਿਆਂ ਹਰ ਗੱਲ 'ਤੇ ਹੋਇਆ। ਭਾਸ਼ਾ ਦੇ ਆਧਾਰ 'ਤੇ ਦੇਖੋ ਸੂਬੇ ਬਣੇ, ਪੰਜਾਬੀ ਭਾਸ਼ਾ ਦੇ ਆਧਾਰ 'ਤੇ ਸੂਬਾ ਹੀ ਨਹੀਂ ਬਣਾਇਆ, ਉਹ ਜੇ ਸੂਬਾ ਬਣਾਇਆ ਤਾਂ ਸਾਨੂੰ ਲੜਾਈ ਲੜ ਕੇ ਬਣਾਉਣਾ ਪਿਆ, ਅਤੇ ਜੇ ਲੜਾਈ ਲੜ ਕੇ ਬਣਾਇਆ ਵੀ ਗਿਆ ਤਾਂ ਉਹਦੇ ਅੰਗ ਕੱਟਤੇ, ਕੋਈ ਕਿਸੇ ਪਾਸਿਓਂ ਕੋਈ ਕਿਸੇ ਪਾਸਿਓਂ, ਅਜੇ ਵੀ ਅਧੂਰਾ ਚੱਲਿਆ ਜਾ ਰਿਹਾ, ਹੋਰ ਤਾਂ ਹੋਰ ਰਾਜ ਤਾਂ ਨਹੀਂ ਸਾਨੂੰ ਦੇਣ 'ਚ ਆ ਰਹੇ। ਸੋ ਮੇਰਾ ਮਤਲਬ ਵੀ ਸਾਨੂੰ ਹਰ ਗੱਲ ਦੇ ਵਿੱਚ ਸੰਘਰਸ਼ ਕਰਕੇ ਇਹ ਕਰਨਾ ਪਿਆ। ਇਹ ਕਿਤਾਬ ਨੇ ਛਪਾਈ ਤਾਂ ਅਸੀਂ ਗਿਣਤੀ ਵਾਸਤੇ ਸਿੱਧੀ ਗੱਲ ਆ, ਮਕਸਦ ਤਾਂ ਆਂਡੇਮਾਨ ਨਿਕੋਬਾਰ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਦਾ ਸੀ। ਪੁਰਾ ਸਾਹਿਬ ਬਡੋਂਗਰ ਸਾਹਿਬ ਜਰਾ ਸੁਣੋ, ਪਰ ਇਹਨੇ ਹੋਰ ਕਈ ਤੱਥ ਸਾਹਮਣੇ ਲਿਆਂਦੇ ਜਿਹੜੇ ਮੈਂ ਤੁਹਾਨੂੰ ਦੱਸਦਾ ਸੱਚੀ ਗੱਲ ਆ। ਮੈਂ ਪ੍ਰੋਫੈਸਰ ਵੀ ਰਿਹਾ ਇਕੱਲਾ, ਮੈਨੂੰ ਨਹੀਂ ਸੀ ਪਤਾ, ਮੈਂ ਹੁਣੇ ਬਡੂੰਗਰ ਸਾਹਿਬ ਦੱਸ ਰਿਹਾ ਸੀ ਮੈਨੂੰ, ਅਸੀਂ ਵੀ ਕਈ ਵਾਰੀ ਕਿਤਾਬ ਪੜ੍ਹ ਲੈਂਦੇ ਹਾਂ, ਮਤਲਬ ਸਰਸਰੀ ਗੱਲਾਂ ਕਰ ਲੈਂਦੇ, ਮੈਨੂੰ ਨਹੀਂ ਸੀ ਸੱਚੀ ਗੱਲ ਪਤਾ। ਮੈਂ ਅੱਜ ਮੰਨਦਾ ਵੀ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਅੰਗਰੇਜ਼ਾਂ ਨੇ ਸ਼ਹੀਦ ਕੀਤਾ ਸੀ ਜਾਂ ਜਪਾਜੀਆਂ ਨੇ ਕੀਤਾ ਸੀ, ਅਸੀਂ ਵੈਸੇ ਸੀ ਵੀ ਸ਼ਹੀਦ ਹੋਏ ਆਂਡੇਮਾਨ ਨਿਕੋਬਾਰ ਦੇ ਵਿੱਚ, ਤਸੀਹੇ ਦਿੱਤੇ ਉਹਨਾਂ ਨੂੰ, ਪਰ ਇਹ ਪਤਾ ਹੀ ਨਹੀਂ ਸੀ ਵੀ ਤਿਰੰਗੇ ਦੇ ਛਾਤਰ ਹੇਠ ਉਦੋਂ ਜਪਾਨੀਆਂ ਦੇ ਰਾਜ 'ਚ
सुभाष चंद्र बोस जी की आजाद हिंद फौज के समय उन्होंने शहादत हुई उन्होंने ये तथ्य बड़ा खुल के जे लिया तो अज मैं कह सकता एक पुस्तक पढ़ तो सू पता लगे मेरा ख्याल मेरे वर्गे होर भी कई हो गए नहीं तो असी ठीक किया प्रोफेसर परमवीर सिंह होर ने यह भी एक बड़ी वीडी साढ़े सारे लिए चुनौती वाली गल आ कि जापान के राज के समय के जोड़े शहीद ने साढ़े उस आजादी के संग्राम के शहीद ने उन्होंने जरूर नैशनल हीरो मनना चाहिए उन्होंने वाल किसी ने ध्यान ही नहीं दिता यह अच्छ नवी चर्चा सामने आई है इस डिस्कशन के तत्थ जोड़े लेंदे ने डॉक्टर दीवान सिंह कालेबाणी बारे वह भी इस पुस्तक की बहुत वही प्राप्ति है। एक गल अच्छे होर देखो कई गलों का भुलेखा पाई जाते हैं आम तौर पर यह कहा जाता जो हिस्ट्री दिताबा पढ़ाने तो जे अंग्रेजा विरुद्ध बगावत का झंडा शुरू होया तो 1857 के गदर न कहने पर भाई महाराज सिंह की जी शहादत कुरबानी आ उन्होंने वालों जोड़ा अंग्रेज के विरुद्ध बगावत आ सही महीनों में अंग्रेजी राज के विरुद्ध बगावत का मुढ़ जे बनिया तो 1849 के भाई महाराज सिंह ने बने। फिर एक होर गल बड़ी चलती है बाजवा साहब बैठे साढ़े मित्र ने कि नाराज ना हो जाए मैं कोई राजसी करके नहीं कह रहा कहते जी स्वतंत्र पूर्ण आजादी का नारा उदो तो अभी बीते से सारे आप 1929 च रावी के कंधे कांग्रेस ने जोड़ा इजलास किया उदों पूर्ण आजादी का नारा लगे पर अज ये पुस्तक पढ़ के पढ़ते तो अभी पहला भी सी पर कदे ध्यान नहीं दिता सच्ची गल कई बार आप कई चीज़ा पढ़ते हैं उन्होंने असं कंपैरेटिवली नहीं पढ़ते तो अज मैं रात जो किताब पढ़ी वो मैं कंपैरेटिवली देखा तो उदो मैं ध्यान आया भी 1913 के गदर पार्टी वालों पूर्ण आजादी जोड़ा है उदा स्लोगन दिता 1913 के पूर्ण आजादी का जे पहली बारी मतलब अंग्रेजा के विरुद्ध कोई गल आई तो गदर पार्टी वालों आई जिदे गलत प्रचार जिदा बिगाड़ के पक्ष जोड़ा है वह जिक्र प्रोफेसर कृपाल सिंह बडोंगर होर ने अपने सामने भी रखिया क्योंकि जेडे गलत रखने वाले अक्स बिगाड़ वाले लोग होंगे ने उन्होंने दर्द नहीं होंगे उन्होंने किसी की चिंता नहीं होंगी जेडे बाबा बंदा सिंह बहादुर बारे गलत लिख सकते हैं फिर वो किसी बारे भी गलत लिख सकते हैं सो इस करके सही महीनों में पूर्ण आजादी का जोड़ा कंसैप्ट आ जे इस मुल्क दे विच आजाद भारत तो पहला किसी ने दिता तो गदर पार्टी के उन्हें बाबा ने दिता सराबे और महान शहीद बाबा सोहन सिंह भकड़े वर्गे महान शहीद जिस पार्टी के लड़ाई लड़ते रहे तो बाबा सोहन सिंह भकड़े ने भी अंडेमान निकोबार के काले पानी के तसीहे झले जिमें मास्टर चतर सिंह का नाँ आया मास्टर चतर सिंह के 3 साल के पिंजरे एक सैल में रह के क्योंकि सैल जरा हों जिक्र बडोंगर साहब ने कर ही दिता एमरजेंसी के दिन धर्मयुद्ध मोर्चे के दिन असी उन्होंने सैलों च रहे सानू इस गल का एहसास आ कि जेल के जो सैल बने ने उन्होंने अगर पिंजरा बनया हो किवें बंदा लंघ सकता जीवन लंघा सकता 3 साल किसी ने लंघाए होन मास्टर चतर सिंह वर्गे इंसान ने वह भी साढ़े लिए बड़े माण की गल आ कि इस तरह के तत्थ जोड़े अज साडे सामने आए ने उन्हों का जिक्र इस पुस्तक के भी जो आया वो साढ़े लिए बहुत ही मैं समझता माण वाली गल आ नवी गल आ जो ये पुस्तक छपन का लाहा असी लै सकेंगे सो सब तो वड्डा लाहा तो मैं समझदा कि अज जदों असी पुस्तक रिलीज़ कर रहे हैं पुस्तक तो पहला भी श्रोमणी कमेटी वालों भी होर संस्थावां वालों भी विद्वानों वालों भी रिलीज़ होंदिया ने पर यह पुस्तक दे रिलीज़ होने नाल मैं समझदा पंजाब ते पंजाबीयत का माण बधेगा और पंजाब ते पंजाबीयत का गौरव बधेगा और सही महीनों में इतिहासक गलतियां जिहड़ियां ने वो गलतियां नूं दुरुस्त किया जाएगा ये मैं लोक सभा विच भी कहा और मेरा जवाब उस समय हाउस दे विच उस समय उठ के उस समय के गृह मंत्री श्री राजनाथ सिंह जी ने कहा
ਮੈਂ ਕਿਹਾ ਸੀ ਵੀ ਅੰਗਰੇਜ਼ਾਂ ਦੇ ਨਾਂ ਤਾਂ ਦਿੱਲੀ ਦੇ ਵਿੱਚ ਸੜਕਾਂ ਅੰਗਰੇਜ਼ਾਂ ਦੇ ਨਾਂ ਤੇ ਲਿਖੀਆਂ, ਮਾਰਗਾ ਜੀ ਫਲਾਣੇ ਅੰਗਰੇਜ਼ ਦੇ ਤਿਵਕੇ ਦੇ ਜਾਂ ਮੁਗਲਾਂ ਦੇ ਸਮੇਂ ਦੇ ਦਿੱਲੀ ਦੀਆਂ ਸੜਕਾਂ ਦੇ ਨਾਂ। ਗੁਰੂ ਤੇਗ ਬਹਾਦਰ ਸਾਹਿਬ ਵਰਗੇ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਇਸ ਮੁਲਕ ਦੇ ਲੋਕਾਂ ਦੇ ਧਰਮ ਦੀ ਆਜ਼ਾਦੀ ਲਈ ਸ਼ਹਾਦਤ ਦਿੱਤੀ ਹੋਵੇ, ਉਹਨਾਂ ਦੇ ਨਾਂ ਤੇ ਨਹੀਂ ਹੈ। ਅਤੇ ਆਜ਼ਾਦੀ ਦੇ ਇਤਿਹਾਸ ਦੇ ਵਿੱਚ ਜਿਨ੍ਹਾਂ ਨੇ ਦਰਾ ਖੈਬਰ ਦੇ ਰਾਹ ਬੰਦ ਕੀਤੇ, ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲਾਂ ਨੇ ਮੁੜ ਕੇ ਮੁਗਲਾਂ ਨੂੰ ਆਉਣ ਦਾ ਰਾਹ ਹੀ ਰੋਕਤਾ, ਉਹਨਾਂ ਦਾ ਜ਼ਿਕਰ ਤੱਕ ਹੀ ਨਹੀਂ ਕੀਤਾ ਹੈ। ਸੋ ਉਸ ਸਮੇਂ ਉਹਨਾਂ ਨੇ ਗ੍ਰਹਿ ਮੰਤਰੀ ਸੀ, ਲੋਕ ਸਭਾ ਵਿੱਚ ਪ੍ਰੋਸੀਡਿੰਗ ਦਾ ਹਿੱਸਾ, ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਸੀ ਵੀ ਚੰਦੂਬਾਜਾ ਜੀ ਜੋ ਤੁਸੀਂ ਕਹਿ ਰਹੇ ਹੋ ਇਹ ਸਾਡੀ ਬਦਕਿਸਮਤੀ ਹੈ ਇਸ ਮੁਲਕ ਦੀ ਕਿ ਅਸੀਂ ਆਪਣੇ ਇਤਿਹਾਸ ਨੂੰ ਭੁਲਾ ਲਿਆ, ਅਸੀਂ ਬਗਾਨਿਆਂ ਦਾ ਇਤਿਹਾਸ ਬੱਚਿਆਂ ਨੂੰ ਪੜ੍ਹਾਉਣ ਲੱਗ ਗਏ। ਇਹ ਗ੍ਰਹਿ ਮੰਤਰੀ ਸੀ ਉਦੋਂ ਰਾਜਨਾਥ ਸਿੰਘ ਜੀ, ਉਹਨਾਂ ਦੇ ਸ਼ਬਦ ਨੇ ਵੀ ਅਸੀਂ ਇਹਨੂੰ ਰੀਰਾਈਟ ਕਰਾਂਗੇ ਜਿਹੜੇ ਜਰਨੈਲਾਂ ਦੀ ਤੁਸੀਂ ਗੱਲ ਕੀਤੀ ਆ, ਇਹ ਵੱਖਰੀ ਗੱਲ ਆ ਵੀ ਕਰਿਆ ਨਹੀਂ ਕਰ ਦੀ ਗੱਲ ਤਾਂ ਹੁਣ ਤੁਸੀਂ ਦੇਖ ਹੀ ਲਈ ਐਨਸੀਆਰਟੀ ਦੀਆਂ ਪੁਸਤਕਾਂ ਦੇ ਵਿੱਚ ਇਹ ਚੂੰਡੀਆਂ ਅੱਜ ਵੀ ਵਧੀਆਂ ਜਾ ਰਹੀਆਂ। ਇਹ ਗੱਲ ਗਿਣਤੀ ਦੀ ਨਹੀਂ ਬਲਕਿ ਮੈਂ ਜਲਦੀ ਬੇਨਤੀ ਸਮਾਪਤ ਕਰਨੀ ਆ ਤੇ ਜੇ ਨਾ ਵੀ ਆਏ ਮੈਨੂੰ ਪਤਾ ਧਾਮੀ ਸਾਹਿਬ ਹੋਰ ਵੀ ਲੇਟ ਹੋ ਗਏ, ਹੁਣ ਥੋੜਾ ਲੰਚ ਅਸੀਂ ਡਿਨਰ ਨਹੀਂ ਬਣ ਗਿਆ ਹੁਣ ਹੈ ਆ ਗਏ ਤਾਂ ਚੰਗਾ, ਨਹੀਂ ਮੈਂ ਤਾਂ ਇਸ ਗੱਲ ਦਾ ਸੀ ਵੀ ਡਿਨਰ ਨਹੀਂ ਬਣ ਦੇਣਾ ਕਿਉਂਕਿ 2 ਵਜੇ ਤੋਂ ਬਾਅਦ ਤਾਂ ਫਿਰ ਡਿਨਰ ਹੋ ਜਾਣਾ। ਸੋ ਇਸ ਕਰਕੇ ਜੇ ਆ ਗਏ ਤਾਂ ਬਹੁਤ ਚੰਗੀ ਗੱਲ ਆ। ਤੇ ਮੈਂ ਕਹਿ ਰਿਹਾ ਸੀ ਵੀ ਇਹ ਚੂੰਡੀਆਂ ਹੁਣ ਵੀ ਵੱਡੀਆਂ ਜਾ ਰਹੀਆਂ, ਇਹ ਗਲਤੀਆਂ ਹੁਣ ਵੀ ਦੁਹਰਾਈਆਂ ਜਾ ਰਹੀਆਂ। ਸੱਚੀ ਗੱਲ ਇਹ ਆ ਕਿ NCERT ਦੀਆਂ ਪੁਸਤਕਾਂ ਵਿੱਚ ਹੁਣ ਵੀ ਹੋਰ ਗੱਲਾਂ ਦੇ ਵਿੱਚ ਕਹਿੰਦੇ ਜੀ ਅਨੰਦਪੁਰ ਸਾਹਿਬ ਦਾ ਜਿਹੜਾ ਮਤਾ ਅਕਾਲੀ ਲਿਆਏ ਆਪਣਾ ਭਾਰਤ ਬਾਦ ਜੀ ਕਹਿੰਦੇ ਨਾ ਤੁਸੀਂ ਤਾਂ ਇਹੀ ਕਹਿਤਾ ਉਹੀ ਜਿਹੜਾ ਉਹ ਲਿਆਏ ਤੇ ਉਹ ਕਹਿੰਦੇ ਵੀ ਅਨੰਦਪੁਰ ਸਾਹਿਬ ਦਾ ਮਤਾ ਪਹਿਲੀ ਗੱਲ ਤਾਂ ਕਹਿੰਦੇ ਜੀ ਬਹੁਤੇ ਲੋਕਾਂ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ, ਦੂਜੀ ਗੱਲ ਕਹਿੰਦੇ ਉਹਦਾ ਕਹਿੰਦੇ ਉਹ ਇੱਕ ਸੈਕਸ਼ਨਿਸਟ ਆ, ਉਹ ਵੱਖਵਾਦੀ ਡਾਕੂਮੈਂਟ ਆ। ਤੇ ਮੈਂ ਆਰਟੀਕਲ ਵੀ ਲਿਖਿਆ ਸੀ ਜਿਹਦੇ ਵਿੱਚ ਮੈਂ ਕਿਹਾ ਵੀ ਜੇ ਵੱਖਵਾਦੀ ਹੁੰਦਾ ਤਾਂ ਇੱਕ ਹਿੰਦੁਸਤਾਨ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਏਗਾ ਕਿਸੇ ਸਿਆਸੀ ਪਾਰਟੀ ਦਾ ਡਾਕੂਮੈਂਟ ਭਾਰਤ ਦੀ ਲੋਕ ਸਭਾ ਵਿੱਚ ਅਡੋਪਟ ਕੀਤਾ ਗਿਆ ਹੋਵੇ ਤੇ ਅਡੋਪਟ ਵੀ ਕੰਸੈਂਸਸ ਨਾਲ। ਆਤਮਾ ਜੀ ਸਾਰਾ ਹਿੰਦੁਸਤਾਨ ਬੈਠਾ ਸੀ, ਸਾਰੇ ਹਿੰਦੁਸਤਾਨ ਦੀਆਂ ਪਾਰਟੀਆਂ ਦੇ ਆਗੂ ਬੈਠੇ ਸੀ ਤੇ ਭਾਰਤ ਪਹਿਲਾ ਡਾਕੂਮੈਂਟ ਅਕਾਲੀਆਂ ਦਾ ਲਿਖਿਆ, ਜਿਹੜੇ ਕਹਿੰਦੇ ਅਕਾਲੀ ਅਨਪੜ੍ਹ ਫਲਾਣਾ ਜੀ ਜਥੇਦਾਰੀ ਆ ਜਥੇਦਾਰ ਤਾਂ ਅੱਜ ਕੱਲ੍ਹ ਐਮ ਏ ਡਾਕਟਰ ਵੀ ਬਥੇਰੇ ਨੇ ਤੇ ਉਹ ਡਾਕੂਮੈਂਟ ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਦਾ ਮੈਂ ਕਿਹਾ ਫਿਰ ਅਨੰਦ ਪਾਰਲੀਮੈਂਟ ਐਂਡੋਰਸ ਕਿਉਂ ਕਰਦੀ ਤੇ ਜਿਹੜੀ ਉੱਥੇ ਕਹਿੰਦੇ ਉਹਦੀ ਪ੍ਰਾਪਤੀ ਕੋਈ ਨਹੀਂ। ਮੈਂ ਕਿਹਾ ਜਿਹੜਾ ਸਰਕਾਰੀਆ ਕਮਿਸ਼ਨ ਆ ਉਹਦੀਆਂ ਸਿਫਾਰਸ਼ਾਂ ਹੋਰ ਤਾਂ ਵੱਖਰੀਆਂ ਪਰ ਜਿਹੜਾ ਆਰਟੀਕਲ 356 ਜਿਸ ਦਿਨ ਦਾ ਪਾਰਲੀਮੈਂਟ ਦੇ ਵਿੱਚ ਅਨੰਦਪੁਰ ਸਾਹਿਬ ਦੇ ਮਤੇ ਦੀ ਰੋਸ਼ਨੀ ਵਿੱਚ ਸਰਕਾਰੀਆ ਕਮਿਸ਼ਨ ਨੇ ਮੰਨਿਆ ਅਤੇ ਸਰਕਾਰੀਆ ਕਮਿਸ਼ਨ ਨੇ ਰਿਕਮੈਂਡੇਸ਼ਨਾਂ ਦਿੱਤੀਆਂ, ਉਹਨਾਂ ਰਿਕਮੈਂਡੇਸ਼ਨ ਤੋਂ ਬਾਅਦ ਦੇਸ਼ ਦੇ ਵਿੱਚ ਆਰਟੀਕਲ 356 ਕਿਸੇ ਸੂਬੇ ਵਿੱਚ ਨਹੀਂ ਲਾ ਸਕੀ ਸੈਂਟਰ ਸਰਕਾਰ। 1-2 ਸੂਬਿਆਂ 'ਚ ਲਾਇਆ ਸੀ ਪਰ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ ਸੀ, ਬਿਹਾਰ 'ਚ ਲਾਇਆ ਸੀ ਵਾਪਸ ਲੈਣਾ ਪੈ ਗਿਆ ਸੀ। ਸੋ ਇਸ ਕਰਕੇ ਉਹ ਤੋਂ ਬਾਅਦ ਕਿਤੇ 356 ਲਾਉਣ ਦੀ ਜ਼ਰੂਰਤ ਹੀ ਨਹੀਂ ਪਈ। ਸੋ ਬੜਾ ਫਰਕ ਆ, ਇਸ ਕਰਕੇ ਜੇ ਇਹ ਅਲੱਗਵਾਦ ਹੁੰਦਾ ਮੈਂ ਕਿਹਾ ਤਾਂ ਜਾਂ ਥੋੜ੍ਹੇ ਲੋਕਾਂ ਦੀ ਸਹਿਮਤੀ ਹੁੰਦੀ ਤਾਂ ਅਨੰਦਪੁਰ ਸਾਹਿਬ ਦਾ ਮਤਾ ਸ਼੍ਰੋਮਣੀ ਅਕਾਲੀ ਦਲ ਦੇ ਮੈਨੀਫੈਸਟੋ ਦੇ ਵਿੱਚ ਨੰਬਰ 1 ਤੇ ਹੁੰਦਾ ਹੋਵੇ ਤੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਮੰਨ ਕੇ ਦੇਸ਼ ਦੇ ਸੂਬੇ ਦੇ ਵਿੱਚ 5 ਵਾਰ ਅਕਾਲੀ ਰਾਜ ਸੱਤਾ 'ਚ ਕਿਉਂ ਆਉਂਦੇ। ਸੋ ਇਸ ਕਰਕੇ ਆ ਗਏ ਧਾਮੀ ਸਾਹਿਬ, ਮੈਂ ਤੁਹਾਨੂੰ ਕਿਹਾ ਸੀ ਵੀ ਲੰਚ ਡਿਨਰ ਨਹੀਂ ਬਣ ਦੇਵਾਂਗੇ, ਜੇ ਆ ਗਏ ਤਾਂ ਬਹੁਤ ਧੰਨਵਾਦ ਇਹਨਾਂ ਨੂੰ ਜੀ ਆਇਆ, ਦੇਰ ਆਏ ਦਰੁਸਤ ਆਏ। ਸੋ ਮੈਂ ਲਾਸਟ ਆਪਣੀ ਭਾਸ਼ਣ ਦਾ ਹੁਣ ਸਵਾਗਤ ਵੀ ਮੈਂ ਕਹਾਂਗਾ ਵੀ ਇਕੱਠੇ ਹੀ ਕਰ ਲਓ ਮੈਡਮ, ਜਦੋਂ ਧਾਮੀ ਸਾਹਿਬ ਬੋਲਣ ਲੱਗਣਗੇ ਉਦੋਂ ਹੀ ਕਰ ਲਓ, ਮੈਂ ਸਮਾਪਤੀ ਲੱਗਿਆ ਕਰਨ, ਜਦੋਂ ਬੋਲਣਾ ਸ਼ੁਰੂ ਕਰਨਗੇ ਉਦੋਂ ਹੀ ਸਵਾਗਤ ਕਰ ਦਿਓ ਸਾਰੇ, ਬਹਿ ਜਾਓ। ਬਾਕੀ ਮੈਂ ਹੁਣ ਆਪਣੀ ਗੱਲ ਸਮਾਪਤ ਕਰਕੇ ਕਿਉਂਕਿ ਮੈਂ ਬਹੁਤਾ ਸਮਾਂ ਹੁਣ ਉਹਨਾਂ ਕਰਕੇ ਲਿਆ ਸੀ, ਪਰ ਮੈਂ 2-3 ਗੱਲਾਂ ਕਹਿਣੀਆਂ ਚਾਹੁੰਦਾ ਧਾਮੀ ਸਾਹਿਬ ਵੀ ਇਹ ਜਿਹੜੇ ਪਹਿਲੇ ਸਾਡੇ ਦੋਨੇ ਸੱਜਣਾਂ ਨੇ ਪੁਸਤਕ ਲਿਖੀ ਆ, ਸਹੀ ਮੈਨੇ ਵੀ ਤੁਸੀਂ ਕੰਮ ਤਾਂ ਬਹੁਤ ਲੋਕਾਂ ਤੋਂ ਕਰਾਏ ਹੋਣੇ, ਬਹੁਤ ਲੋਕਾਂ ਨੇ ਮਿਹਨਤ ਕੀਤੀ ਆ ਉਹਨਾਂ ਅੱਗੇ ਸਿਰ ਝੁਕਦਾ, ਪਰ ਸੱਚੀ ਗੱਲ ਆ ਜੇ ਪੰਜਾਬ ਦਾ ਮਾਣ ਪੰਜਾਬ ਦਾ ਗੌਰਵ
जे देश ते दुनिया विच निखारन लई इतिहासक तथ्य सामने लैके आए ने शाह जगतार सिंह ते गुरदर्शन सिंह भाईया, ते हुण इन्हां नूं सरोपे नाल ना सार दिओ, इन्हां नूं कोई चंगी तरह सन्मान करो ताकि अगे नूं साडे ना कोई थोड़े नूं लालच नहीं असीं देना, ताकि अगे वास्ते साडे विद्वान सज्जण जिहड़ियां वी असीं श्रोमणी कमेटी वल्लों कोई कमेटियां बणाउने आ उन्हां नूं लगन नाल पूरे ध्यान नाल अपना काम करया कर, नतीजा कढ के लिया कर, जिवें अज साह जगतार सिंह होरां ने ते गुरदर्शन सिंह भाईया होरां ने यह पुस्तक लिया के किया। वैसे पहला कमेटियां जब विद्वान सज्जण करते ने उन्हां दा धन्नवाद जी सदके, पर एक बहुत माण वाली गल आ जिहड़ा सानूं बिल्कुल नखेड़िया गया सी, इगनोर किया गया सी, वो तत्थ ठीक कहा बडूंगर साहब ने, अज के युग के जिन्नी हिम्मत नाल सच लैके आए ने ते स्पेशल सन्मान करना बनता और सन्मान के हकदार ने। सो एक तो यही कर दो भी पंजाबी दे विच ता वाकई दा ट्रांसलेट होना चाहिए, क्योंकि मैं पता जगतार सिंह की एक कमजोरी यह भी है भी अंग्रेजी ज़्यादा जानते हैं पंजाबी घट, तो इस करके भी असी भाईया साहब नूं नाल लाया सी, ते इहनूं ट्रांसलेट कराउण दे विच पंजाबी दे विच मैं समझदा जरूरी है ताकि साडे लोग जिन्हां नूं असी दसणा उन्हां कोल पुस्तक का लाहा लै सकीए। यह किसी की ड्यूटी तुसीं जरूर ला दो, बल्कि भाईया साहब तो वधिया मेरा ख्याल होर कोई हो नहीं सकता, जे तुहाडे कोल होर कोई चंगा तां उह ला दो, पर ट्रांसलेट जरूर करा दो। दूजी गल मैं भाई अपना धामी साहब अज सारे ये अज की डिस्कशन तीन चार घंटे हो गई, फायदा भी हो गया थोड़े लेट होने का सानू, नाले चंगी तरह रात का खाना भी अगे खा जाएंगे, तो ये फायदा यह होया कि डिस्कशन खुल के हो गई, तो गल जी नवी निखर के आई आ धामी साहब ये जी गल निखर के आई आ भी ये पुस्तक पुस्तके ना रह जाए, ये तुसीं पांच या सत बंदियां दा डेलीगेशन बनाओ और लीड आप करो, ये नहीं है भी किसी होर नूं, साडे जनरल सकत्तर भी बहुत चंगे ने, मीत प्रधान भी चंगे ने सारे, पर डेलीगेशन की जिहड़ी वैल्यू आ थोड़ी जी प्रतिष्ठा वो तां बनदी आ जे प्रधान उहनूं लीड करे। सो पांच तो सत बंदे जिहड़े तुसीं ठीक समझो भारत दे गृह मंत्री कोल जां गृह मंत्रालय कोल भी जा सकदे आ, कोई जरूरी नहीं गृह मंत्री नूं मिलना, तो एक मिनिस्ट्री ऑफ कल्चर अफेयर दो मिनिस्ट्रिया नाल संबंधित है, लाइट एंड साउंड का भी तो जेल का भी, क्योंकि दो गल्लां असीं करवाउणियां चाहुंदे आ उत्थे, एक तो वो जेल के विच जिहड़े मास्टर चतर सिंह होरां दे सैल की गल आ, एक तो वह सैल का नाम मास्टर चतर सिंह होरां दे नाम ते रखा जाए, एक बाबा सोहन सिंह भगणा जिहड़ी गदर पार्टी का मैं जिक्र किया सी उहनां दे आगू उन्हों का नाम भी किसी मार्ग के नाते उत्थे रख्या जाए, तो तीजा जरा डॉक्टर दवान सिंह कालेपण उन्हों का नाम किसी ना किसी टापू का नाम उन्होंने नाते रखे, बड़े टापू ने उत्थे मैं तो जाके आया गिणती नहीं है, किसी एक टापू का नाम डॉक्टर दवान सिंह कालेपाणी के नाते रखा जाए, ये तीन गल्लां तां जरूरी ने। तो चौथी गल जी आ जी पाठ पुस्तक श्रोमणी कमेटी वालों भावें कोई किताब चा छापो अपने कालजा च अपने स्कूलों के विच, तो असी भी जोर लावांगे सियासी तौर पर भी साढ़े स्कूल बोर्ड है जोड़ा वो साड़िया इतिहास दिया पुस्तकों का एक हिस्सा बनाया जाए, ठीक कहा कि भाईया साहब ने आजादी के संग्राम के अड अड पड़ा ने अड अड गल ने, पर जलियांवाला बाग तो काला पानी ये इतिहास का एक अहम हिस्सा है आजादी के संग्राम का। सो उहदा यह पुस्तक लिखी आ ते इतिहास दीआं किताबां विच छापिया जाए, जे बोर्ड नहीं छापदा घट्टो घट श्रोमणी कमेटी वल्लों जरूर अपने बच्चों नूं इतिहास पढ़ाउण दा उपराला एक किताब दे रूप दे विच कीता जाए, कंपीटीशन कराए जाण तां कि असीं अपनी जिहड़ी कंट्रीब्यूशन आ उहनूं निखार के रख सकीए। यह मेरा ख्याल आ मोटे तौर पर रिकमेंडेशन जिहड़ियां ने अज दे इस समागम दीआं ने जिहड़ा पुस्तक समारोह आ। तो मैं बहुता कुछ ना कहना होया धामी साहब का इस गलों धन्यवाद करना, तुहानू यकीन करो जे मैं दस्या ना भी शुरुआत ना होंदी प्रोफेसर कृपाल सिंह बडूंगर प्रधान ना होंदे, ये काम हुण सिरे ना चढ़दा, भावें बडूंगर साहब शुरुआत करा गए सी, मैं तुहानू जिम्मेवारी ना कहना जो सिस्टम आ ये काम सिरे नहीं सी चढ़ना जे एडवोकेट हरजिंदर सिंह धामी प्रधान ना होंदे, इन्हां नू जो कहा इन्हां ने उही कीता, और ये सकत्तर जोड़े ने बड़ा हिम्मती है सुखविंदर सिंह उन्होंने कोऑर्डिनेट किया,
बल्कि कोऑर्डिनेटर भी मेरा ख्याल जरा सारा अगे चल चलने काम उदा सुखविंदर नूं ला लो तो चंगी गल होगी कि वह काम सिरे चढ़ना चाहिए। मैं यदि कोई सिफारिश किसी व्यक्ति विशेष की करता, मैं चाहना भी ये जरा असं अज इतने धामी साहब तुम वादा करके जाओ, आप वादा पूरा कर सकीए, क्योंकि डेलीगेशन ले जाना भारत सरकार के दो मंत्रालय को टाई अप करना कोऑर्डिनेट करना उसकी बहुत जरूरत होंगी है, कित ना हो नहीं तो अगले बारी कित आए तो बराड़ साहब और बाला साहब और घेर लेना वर्ण भी नहीं देना कल दे। तो इस करके ये जरूरी है कि बड़ी अहम पुस्तक तुसी रिलीज कर जा रहे हो और पुस्तक ने बड़े अहम तत्थ साढ़े सामने लियाते हैं, साडा माण बधाया। सो इसकी अहमियत उस तरह भी प्रगट होनी चाहिए है ता कि असी नतीजे कर सकी। सो एक बार फिर मैं दर्शकों का धन्यवाद करता, दर्शकों के सबर का धन्यवाद करता, खास तौर पर मैनू डर से बार बार बात थोड़ा तो डर है ही है सी, मैंने जगतार सिंह का डर से भी ये ना चला जाए किसी, तो बाकी दर्शकों का भी बड़ा डर से क्योंकि समा बहुत हो गया सी, थोड़े सबर का